की गल काले वीरे, आज तो कॉलेज नहीं जाना, तैयार ही नहीं होया। नाना भेने, जाना तो हैगा, पर थोड़ा लेट जावांगे। क्यों लेट कर दो जाना? वो अज कल जे तीआं दा फंक्शन हैगा, तां लेट जावांगे। पढ़ाई तो हुंदी नहीं गी, जाके की करना पहलां सी। आहो चल, कुड़ियां दे फंक्शन च थोड़ा कोई कम भी नहीं हैगा। फिर इत्थे भी वेला बैठा कुर्सी तोड़ी जाना, जे लेट ही जाना तां ऐं कर, बापू नाल उधर डंगरां वाले च कम कराया, उह बेचारा कल्ला लगा पिया, उहदी हैल्प कर दे माड़ी मोटी। ओ भेने, तूं ही ना मेरे मगर पिया कर, मैं सारा कम कराता बापू नाल। जदों रसोई च कम कर रही सी, डंगरां मैं सारा कम कराया सी। ਲੈ ਫੇਰ ਤਾਂ ਮੇਰਾ ਵੀਰਾ ਸਿਆਣਾ ਹੋ ਗਿਆ। ਚੱਲ ਭਾਈ, ਮੈਂ ਤਾਂ ਲੇਟ ਹੋਈ ਜਾਨੀ ਆ, ਤੂੰ ਤਾਂ ਅੱਜ ਵੈਸੇ ਹੀ ਲੇਟ ਜਾਣਾ। ਮੈਂ ਤਾਂ ਜਾਨੀ ਆ ਫਿਰ। ਵਗ ਜਾ ਤੂੰ, ਕਿਤੇ ਮੈਨੂੰ ਦੇਖ ਕੇ ਆਪਦਾ ਵੀ ਇਰਾਦਾ ਬਦਲ ਨਹੀਂ ਜਾਣ ਦਾ। ਓ ਬਸ ਕਰ ਬਸ ਕਰ, ਤੇਰੇ ਨਾਲ ਤਾਂ ਮੈਂ ਵੱਧ ਪੜ੍ਹਦੀ ਆ, ਮੇਰਾ ਤਾਂ ਪਹਿਲੇ ਬਥੇਰਾ ਮਨ ਲੱਗਦਾ ਕਾਲਜ ਚ ਜਾ ਕੇ। ਓਹੋ ਯਾਰ, ਇੱਕ ਤਾਂ ਸਵੇਰੇ ਸਵੇਰੇ ਇੰਨੀ ਗਰਮੀ ਹੋ ਜਾਂਦੀ ਆ, ਮੈਂ ਵੀ ਲੇਟ ਹੀ ਹੋ ਗਈ ਅੱਜ। हाँ भी काले, वो अपनी मोटर खराब हो गई सी, ठीक करवा ली सीगी। ओदा मिस्त्री नहीं आया, कोनु काम ना आ। डैडी, ओ पुत्त, आ गए मनप्रीत। मिठाई दे डब्बे ल्याओ ते आड़ गवाण च वंड दो शाम तक। लै, मिठाई दे डब्बे ताए कहंदी आ, जे मैं ते टॉप कीता होवे। कालिया, तेरा नाम बेशक काला है, पर तू गल बहुत वधिया कीती आ, मैं सच्ची कॉलेज च टॉप ही कीता है। ओ तो सच्ची सच्ची कहनी है। डैडी सच्ची, मैं पहले नंबर ते आई हूं सारे कॉलेज चो। लै फिर ता बधाइयां तेनु भने। बधाइयां वीरे तेनु भी बहुत-बहुत। मनप्रीत, ओ ते अगे पढ़ाई की करनी है फिर तू? हुण बापू, मैं सोचदा पैनु एलर्ट करा देना ते पैन कनाडा चली जाऊगी। ओ पुत, इनु तो पुछ लै, इने कनाडा जाना कि ना? बापू, अगे पढ़ना लिखना तो मैं हैगा ही आ, जे आइलेट्स करके मेरा बाहर जाके फ्यूचर सेट हुंदा, फिर इदे तो वधिया गल केड़ी आ। मनप्रीत, ਇਹ ਤਾਂ ਪੁੱਤ ਬਹੁਤ ਵਧੀਆ ਗੱਲ ਹੈ, ਜੇ ਤੇਰਾ ਕੈਨੇਡਾ ਜਾਣ ਦਾ ਮਨ ਹੈ, ਪੁੱਤ ਤੂੰ ਆਈਲੈਟਸ ਵੱਲ ਪੂਰਾ ਧਿਆਨ ਦੇ ਦੇ। ਪਰ ਬਾਪੂ, ਮੈਂ ਇਹ ਸੋਚਦੀ ਆ ਵੀ ਆਪਣੇ ਨੇੜੇ ਤੇੜੇ ਜਿਹੜੇ ਆਈਲੈਟਸ ਸੈਂਟਰ ਆ ਨਾ, ਉਹ ਮੈਨੂੰ ਖਾਸ ਵਧੀਆ ਜਿਹਾ ਨਹੀਂ ਲੱਗਦੇ ਇੰਨੇ। ਮੈਨੂੰ ਨਹੀਂ ਲੱਗਦਾ ਵੀ ਇੱਥੇ ਪੜ੍ਹਾਈ ਪੜ੍ਹਾਈ ਇੰਨੀ ਕਰਾਉਂਦੇ ਹੋਣਗੇ, ਤੇ ਜੇ ਮੈਂ ਪਟਿਆਲੇ ਜਾਣ ਬਾਰੇ ਸੋਚਦੀ ਆ ਵੀ ਉੱਥੇ ਆਈਲੈਟਸ ਕਰ ਲਵਾਂ, ਉੱਥੇ ਆਉਣ ਜਾਣ 'ਚ ਮੇਰਾ ਸਾਰਾ ਰਸਤਾ ਲੰਘ ਜਾ ਕਰਨਾ। ਇਹ ਵੀ ਠੀਕ ਆ ਗੱਲ ਤੇਰੀ ਪੁੱਤਾਂ ਨਾ। ਲੈ ਭੈਣੇ, ਚੰਨੋ ਵਾਲੀ ਮਾਸੀ ਕਦੋਂ ਕੰਮ ਆਊਗੀ? ਉੱਥੇ ਰਹਿ ਲਿਆ ਕਰੀ, 10 ਮਿੰਟਾਂ ਦਾ ਰਸਤਾ ਪਟਿਆਲੇ ਦੇ ਨਾਲੇ ਉੱਥੋਂ, ਤੇ ਪਾਸੇ ਤੇ ਚੜੀ ਜਾਇਆ ਕਰੀ। ਲੈ ਪੁੱਤ, ਕਾਲਾ ਕਦੇ ਕਦੇ ਸਿਆਣੀਆਂ ਗੱਲਾਂ ਕਰ ਜਾਂਦਾ। ਇਹ ਗੱਲ ਤਾਂ ਕਾਲੇ ਦੀ ਮੈਨੂੰ ਵੀ ਚੰਗੀ ਲੱਗੀ ਬਾਪੂ ਜੀ, ਫਿਰ ਤੁਸੀਂ ਦੱਸੋ ਵੀ ਮੈਂ ਕਿਵੇਂ ਕਰਾਂ? ਉਹ ਜੇ ਹਿਸਾਬ ਨਾਲ ਮੈਂ ਆਪਦਾ ਕੁਝ ਕਰ ਲੂੰਗੀ। ਜਿਵੇਂ ਤੈਨੂੰ ਚੰਗਾ ਲੱਗਦਾ ਪੁੱਤ, ਉਵੇਂ ਕਰ ਲੈ। ਉੱਥੇ ਤੇਰੀ ਮਾਸੀ ਹੈਗੀ ਆ, ਨਾਲੇ ਪਟਿਆਲਾ ਸ਼ਹਿਰ ਆ ਪੁੱਤ, ਉੱਥੇ ਪੜ੍ਹਾਈ ਵਾਲੇ ਵਧੀਆ ਹੋਣੇ ਜਿਹੜੇ ਉਹ ਕਰਵਾਉਂਦੇ ਆਈਲੈਟਸ, ਉੱਥੇ ਕਰ ਲੈ ਪੁੱਤ, ਫਿਰ ਇਹਦੇ ਵਿੱਚ ਕੀ ਹੈਗਾ? ਤੂੰ ਵਗ ਜਾ। ਐਂ ਕਰ ਭੈਣੇ, ਤੂੰ ਬਾਏ ਬਾਏ ਕਰ, ਮੈਂ ਕਰ ਦਾਂਗਾ ਮਾਸੀ ਨਾਲ ਗੱਲ। ਚਲਦੀ ਕਰ ਲੈ ਕਰ ਲੈ। ਬਾਕੀ ਮਨਪ੍ਰੀਤ, ਆਪਦਾ ਭਵਿੱਖ ਬਣਾ ਪੁੱਤ, ਤੂੰ ਜਿੱਥੇ ਤੈਨੂੰ ਚੰਗਾ ਲੱਗਦਾ ਉੱਥੇ ਜਾ ਕੇ ਕਰ ਆਪਦਾ ਪੜ੍ਹਾਈ। ਠੀਕ ਆ ਬਾਪੂ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਠੀਕ ਹੋ? ਹਾਂ ਪੁੱਤ, ਮੇਰਾ ਹਾਲ ਤਾਂ ਵਧੀਆ, ਤੂੰ ਸੁਣਾ ਕਿਵੇਂ ਹੈ? ਹਾਂ ਮਾਸੀ, ਸਭ ਕੁਝ ਵਧੀਆ ਚੱਲ ਰਿਹਾ ਇੱਧਰ ਤਾਂ। ਉਹ ਮੈਂ ਤਾਂ ਫੋਨ ਕੀਤਾ ਸੀ, ਆਪਣੀ ਮਨਪ੍ਰੀਤ ਨੇ ਆਈਲੈਟਸ ਕਰਨੀ ਆ, ਅਤੇ ਸਾਡੇ ਕਨੀ ਕੋਈ ਸੈਂਟਰ ਨਹੀਂ ਹੈਗਾ ਵਧੀਆ ਜਿਹਾ, ਅਸੀਂ ਸੋਚਦੇ ਚੱਲ ਪਟਿਆਲੇ ਪੜ੍ਹਨ ਲਾ ਦਿੰਦੇ ਹਾਂ, ਤੁਹਾਡੇ ਕੋਲ ਰਹਿ ਲਿਆ ਕਰੂ ਵੀ। ਲੈ, ਤੁਹਾਡਾ ਘਰ ਹੈ, ਜਦੋਂ ਮਰਜ਼ੀ ਆਇਓ, ਇਹ ਕਿਹੜਾ ਕੋਈ ਪੁੱਛਣ ਵਾਲੀ ਗੱਲ ਹੈ ਪੁੱਤ? ਨਾਲੇ ਊਂ ਵੀ ਮੈਂ ਇਕੱਲੀ ਹੁੰਦੀ ਹਾਂ, ਮੇਰਾ ਜੀ ਨਹੀਂ ਲੱਗਦਾ, ਮਨਪ੍ਰੀਤ ਨਾਲ ਮੇਰਾ ਜੀ ਲੱਗ ਜੂਗਾ। ਚਲੋ ਠੀਕ ਆ ਮਾਸੀ ਜੀ, ਫਿਰ ਕੱਲ੍ਹ ਨੂੰ ਮੈਂ ਛੱਡ ਜਾਣਾ ਭੈਣ ਨੂੰ। ਹੋਰ ਹੋਰ, ਛੱਡ ਜਾ ਪੁੱਤ 4 ਦਿਨ। ਠੀਕ ਹੈ ਜੀ। ਮਨਪ੍ਰੀਤ, ਹਾਂਜੀ, ਉਹ ਜਿਹੜੀ ਕੁੜੀ ਤੇਰੇ ਨਾਲ ਪੜ੍ਹਦੀ ਸੀਗੀ, ਉਹ ਹੁਣ ਅੱਗੇ ਕੀ ਕਰੂਗੀ? ਤੁਸੀਂ ਤਾਂ ਇੰਨਾ ਇਕੱਠੀਆਂ ਰਹਿੰਦੀਆਂ ਸੀਗੀਆਂ, ਇੱਕ ਦੂਜੇ ਬਿਨਾ ਸਾਰ ਨਹੀਂ ਸੀ ਨਾ, ਹੁਣ ਕਿਵੇਂ ਸਾਰਿਆ ਕਰੇਂਗੀ? ਉਹ ਤਾਂ ਫੋਨ ਤੇ ਫੋਨ, ਫੋਨ ਤੇ ਫੋਨ, ਤੇ ਹੁਣ ਕਿਹੜਾ ਸਾਡਾ ਫੋਨ ਬੰਦ ਹੋ ਗਏ, ਇੱਕ ਦੂਜੇ ਨੂੰ ਕਾਲ ਤੇ ਗੱਲ ਕਰਿਆ ਕਰੇਂਗੇ ਇੱਕ ਦੂਜੇ ਨਾਲ। ਲੈ ਕਾਲੇ, ਕੀ ਕਹਿੰਦੀ ਤੇਰੀ ਮਾਸੀ ਭਾਈ? ਉਹ ਬਾਪੂ ਜੀ, ਗੱਲ ਹੋ ਗਈ ਮਾਸੀ ਨਾਲ ਮੇਰੀ, ਉਹ ਕਹਿੰਦੀ ਜਿੰਨਾ ਚਿਰ ਮਰਜ਼ੀ ਰਹਿ ਲੈ ਭੈਣ ਉੱਥੇ, ਤੇ ਨਾਲੇ ਜਦੋਂ ਮਰਜ਼ੀ ਆ ਜਾ ਕਰੇ। ਮੈਂ ਤਾਂ ਬਾਲੀ ਵਧੀਆ ਗੱਲ ਹੋ ਗਈ। ਉਹ ਐਂ ਕਰ ਭੈਣੇ, ਤੂੰ ਬੈਗ ਪੈਕ ਕਰ, ਮੈਂ ਕੱਲ ਨੂੰ ਤੈਨੂੰ ਛੱਡ ਆਉਣਾਗਾ। ਲੈ ਜਾਣਾ ਤਾਂ ਕਰ ਲੂੰਗਾ, ਫਿਰ ਹੁਣੇ ਬੈਗ ਪੈਕ ਕਰਨ ਦਾ ਕੀ ਫਾਇਦਾ? ਉਹ ਭੈਣ ਮੇਰੀ, ਇਹ ਛੋਟਾ ਕੁੜੀਆਂ ਦਾ ਕੁਝ ਨਾ ਕੁਝ ਰਹੀ ਜਾਂਦਾ ਹੁੰਦਾ ਗਾ, ਤਾਂ ਹੀ ਮੈਂ ਕਹਿਣਾਗਾ ਤੂੰ ਅੱਜ ਹੀ ਧਿਆਨ ਨਾਲ ਪਾਲਾ, ਫਿਰ ਕੱਲ ਨੂੰ ਟਾਈਮ ਤੇ ਕਰੀ ਜਾਏਂਗੀ, ਵੀਰੇ ਮੇਰਾ ਆਉ ਰਹਿੰਦਾ ਆ ਰਹਿੰਦਾ ਗਾ। ਕਾਲੇ ਤੇਰੀ ਕੁਝ ਜਵਾਨ ਜ਼ਿਆਦਾ ਹੀ ਨਹੀਂ ਚੱਲਣ ਲੱਗ ਗਈ? ਉਹ ਭੈਣੇ ਸੰਗਤ ਦਾ ਅਸਰਾ, ਤੇਰੇ ਨਾਲ ਜੋ ਰਹਿਣਾ ਮੈਂ। ਖੜ ਜਾ, ਤੈਨੂੰ ਤਾਂ ਮੈਂ ਦੱਸਦੀ ਆ, ਸੜਿਆ ਹੋਇਆ। ਐਡੇ ਐਡੇ ਹੋ ਗਏ, ਅਜੇ ਵੀ ਜਵਾਕਾਂ ਵਾਲੀ ਹਰਕਤਾਂ ਨੇ,
एक दूजे बिना सारदे नहीं गे, हुण देखी किवें सारदे ने एक दूजे बिना। चुप कर देना, चल बड़ी भैन ना मेरी। ला दवा दवा कम कर ला, आ झाड़ू ला दा, गंद खिलरिया पिया है ना, आए नहीं पता भी किहड़े वेले आ जाना। वो डिक्की जानी उन्हां नूं किहड़ा रोज गेड़ा मारदे नेगे, ये भी सबबी आउंदे ने। चल कोई नहीं, जदों आ गए उदों करूंगी दुख सुख, कम नबेड़न दी। ला आ ही गए। खोलते हैं, क्यों काले हो यो? ਨਹੀਂ ਮੈਂ ਮਾਸ ਸਦਕੇ। ਮਾਸੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਮੇਰਾ ਤਾਂ ਠੀਕ ਹੈ, ਤੇਰਾ ਦੱਸ, ਗਰਮੀ ਚ ਕੀ ਹਾਲ ਹੈ? ਸਤਿ ਸ੍ਰੀ ਅਕਾਲ ਮਾਸੀ। ਸਤਿ ਸ੍ਰੀ ਅਕਾਲ। ਸਾਰੇ ਦੁੱਖ ਹੁਣ ਇਹਦੇ ਨਾਲ ਹੀ ਵੰਡੇ ਜਾਓਗੇ ਕਿ ਮੇਰੇ ਨਾਲ ਵੀ ਸਾਂਝੇ ਕਰੋਗੇ? ਲੈ ਮੈਂ ਤਾਂ ਭਾਂਜੇ ਨਾਲ ਪੂਰੇ ਦੁੱਖ ਸਾਂਝੇ ਕਰੂੰਗੀ ਪੁੱਤ, ਜੇ ਤੇਰੇ ਨਾਲ ਨਾ ਕਰੂੰਗੀ ਹੋਰ ਕਿਹਦੇ ਨਾਲ ਕਰੂੰਗੀ? ਹਾਂਜੀ ਮਾਸੀ। ਮਾਸੀ ਗਰਮੀ ਬਹੁਤ ਹੈ, ਅੰਦਰ ਤਾਂ ਲੈ ਚੱਲ। ਮੋਟਰਸਾਈਕਲ ਨੂੰ ਅੰਦਰ ਹੀ ਲਾ ਲੈਂਦਾ। ਕੋਈ ਨਾ ਮਾਸੀ, ਮੈਂ ਤਾਂ ਜਾਣਾ ਹੀ ਆਗਾ, ਮੈਂ ਤਾਂ ਭੈਣ ਨੂੰ ਛੱਡਣ ਆਇਆ ਸੀ। ਹੇ ਪੁੱਤ ਅਨ ਚੋਰ ਚੱਪੇ ਫਿਰਦੇ ਆ ਨਸ਼ੇ ਵਾਲੇ। ਉਹ ਕੋਈ ਗੱਲ ਨਹੀਂ, ਲੌਕ ਲਾਇਆ। ਚੱਲ ਚੰਗਾ ਆ ਜਾ, ਚੱਲ ਚੱਲ ਟਾਈਮ ਨਾਲ ਹੀ ਪਹੁੰਚ ਗਏ। ਚਲੋ ਪੁੱਤ ਬੈਠੋ ਕਰਾ। ਹੋਰ ਇਹਦਾ ਦੇਖ ਲੈ, ਗੱਲ ਆਉਂਦਾ ਪਿੱਛੋਂ ਹੈ, ਪਹਿਲਾਂ ਕਹਿੰਦਾ ਮੈਂ ਜਾਣਾ ਹੈਗਾ, ਵੀ ਬਿੰਦ ਝੱਟ ਤੂੰ ਬੈਠ, ਗੱਲਾਂ ਬਾਤਾਂ ਕਰ, ਕੋਈ ਮਾਸੀ ਦਾ ਦੁੱਖ ਸੁੱਖ ਪੁੱਛ, ਉਸ ਤੋਂ ਮੈਂ ਤੁਹਾਡਾ ਵੀ ਪੁੱਛਾਂ। ਮਾਸੀ ਤੈਨੂੰ ਪਤਾ ਤਾਂ ਹੈਗਾ, ਘਰੇ ਇਕੱਲਾ ਬਾਪੂ ਹੈਗਾ, ਹੁਣ ਹੋਰ ਕੋਈ ਹੈਗਾ ਵੀ ਕੰਮ ਕਰਾਉਣ ਵਾਲਾ ਉਹਦੇ ਨਾਲ? ਵੀ ਕੋਈ ਗੱਲ ਨਹੀਂ, ਕੰਮ ਤਾਂ ਮੁੱਕਦੇ ਨਹੀਂ ਜਾਂਦੇ ਜੀਆਂ ਦੇ, ਠੀਕ ਹੈ, ਇਹ ਤਾਂ ਮਰੇ ਮਗਰੋਂ ਕੰਮ ਮੁੱਕਦੇ ਨੇ ਪੁੱਤ, ਕੰਮ ਛੱਡ ਕੇ ਦੁੱਖ ਸੁੱਖ ਵੀ ਪੁੱਛਣਾ ਚਾਹੀਦਾ, ਰਿਸ਼ਤੇਦਾਰ ਦਾ ਹਾਲ ਚਾਲ ਵੀ ਪੁੱਛਣਾ ਚਾਹੀਦਾ। ਇੰਨੇ 'ਚ ਹੌਸਲਾ ਹੋ ਜਾਂਦਾ ਮੇਰੇ ਵਰਗੀ ਨੂੰ ਵੀ ਹਾਂ ਮੇਰੇ ਭਾਣਜੇ ਨੇ ਮੇਰਾ ਦੁੱਖ ਸੁੱਖ ਪੁੱਛ ਲਿਆ। ਤੁਸੀਂ ਤਾਂ ਬਾਹਲੇ ਚੰਦਰੇ ਹੋ, ਸੱਚ ਲੈ ਇੱਥੇ ਆਉਣ ਦਾ ਨਾਂ ਹੀ ਨਹੀਂ ਲੈਂਦੇ। ਕੋਈ ਗੱਲ ਨਹੀਂ ਮਾਸੀ, ਆਹ ਹੁਣ ਤੁਹਾਡੇ ਕੋਲ ਹੀ ਆ, ਇਹਨੂੰ ਮੈਂ ਇੱਥੇ ਰੱਖ ਲੂੰਗਾ। ਅੱਛਾ, ਮੈਂ ਤਾਂ ਇਹ ਕਹਿੰਦੀ ਸੀ ਵੀ ਇਹਦੀ ਐਡਮਿਸ਼ਨ ਕਰਾ ਦਿੰਦੇ, ਹੁਣ ਬੈਠੇ ਹੋ ਆਰਾਮ ਨਾਲ। ਐਡਮਿਸ਼ਨ ਮੈਂ ਕਰਾਇਆ ਆ ਮਾਸੀ, ਸਾਰਾ ਕੁਝ ਕਰਵਾ ਕੇ ਆਇਆ ਹੈਗਾ, ਇਹ ਆਪੀ ਵਗ ਜਾ ਕਰੂਗੀ ਇੰਸਟੀਚਿਊਟ। ਅੱਛਾ ਕਰਵਾਇਆ ਏ, ਉਹ ਤਾਂ ਹੀ ਤਾਂ ਲੇਟ ਹੋ ਗਏ ਮਾਸੀ। ਮਾਸੀ ਆਉਣਾ ਤਾਂ ਸੀ, ਹੁਣ ਵੀ ਕਾਹਦਾ ਸੀ, ਗੱਲ ਕਰ, ਉੱਥੇ ਸਾਡੇ ਸੈਂਟਰ ਹੀ ਨਹੀਂ ਹੈਗਾ ਨੇੜੇ ਤੇੜੇ। ਆਹੋ ਮੈਨੂੰ ਪਤਾ ਹੈ, ਤੂੰ ਕਹਿਤੀ ਗੱਲ ਮੈਂ ਕਹਿਣ ਵਾਲੀ ਸੀਗੀ ਵੀ ਜੇ ਤੁਹਾਡੇ ਨੇੜੇ ਤੇੜੇ ਸੈਂਟਰ ਹੁੰਦਾ ਤੁਸੀਂ ਇੱਥੇ ਕਿ ਲੈਣ ਆਉਣਾ ਸੀ? ਮਾਸੀ ਦੇ ਢੂਈ ਮਾਰਦੇ ਹੋ ਤੁਸੀਂ, ਮਾਸੀ ਛੇੜੀ ਜਾਂਦੀ ਆ ਮੈਂ, ਤੈਨੂੰ ਪਤਾ ਤਾਂ ਹੈ ਕਰੇ ਔਖਾ ਹੋ ਗਿਆ। ਕਾਹਨੂੰ ਪੁੱਤ, ਮੇਰੇ ਨਾਲ ਤੁਸੀਂ ਵਾਲੀਆਂ ਹੇਰਾ ਫੇਰੀਆਂ ਕਰਦੇ ਹੋ, ਮਾਸੀ ਦਾ ਜਮਾ ਪਤਾ ਨਹੀਂ ਲੈਂਦੇ। ਸੱਚੀ ਤੇਰੇ ਤੇ ਮੈਨੂੰ ਇੰਨਾ ਮਾਣ ਸੀ ਵੀ ਮੇਰੀ ਕੁੜੀ ਬਾਹਲੀ ਸਿਆਣੀ ਆ, ਪਰ ਕਿੱਥੇ, ਦੋਨੇ ਭੈਣ ਭਾਈ ਇੱਕੋ ਜਿਹੇ ਹੋਗੇ। ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾਉਂਦੀ ਹੈਗੀ। ਬਸ ਬਸ ਮਾਸੀ, ਚਾਹ ਤਾਂ ਰਹਿਣ ਦਿਓ, ਗਰਮੀ ਤਾਂ ਦੇਖ ਲਓ ਕਿੰਨੀ ਹੋ ਰਹੀ ਹੈਗੀ, ਮੈਂ ਤਾਂ ਬਸ ਨਾਲੇ ਹੁਣ ਇਹਨੂੰ ਛੱਡ ਕੇ ਚਲੇ ਜਾਣਾ ਗਾ। ਲੌਂਗ ਲੈਚੀਆਂ ਪਾ ਕੇ ਨਾ ਕਰਡੀ ਚ ਚਾਹ ਬਣਾ ਕੇ ਪਿਉਂਦੀ ਆ। ਮਾਸੀ ਮਾਰੇਗੀ ਸਾਨੂੰ, ਗਰਮੀ ਦਾ ਪਹਿਲੀ ਕਿੰਨੀ ਹੋਈ ਆ ਮਾਸੀ। ਪੁੱਤ ਕਿਧਰੇ ਬੈਠੇ, ਬਸ ਤੂੰ ਗੱਲ ਨਹੀਂ ਕਰਦਾ ਮਾਸੀ, ਮੈਂ ਤਾਂ ਸੱਚੀ ਲੈ ਬਾਟੇ ਚਾਹ ਦੀ ਪੀਨੀ ਆ ਫੇਰ ਕੰਮ ਕਰ। ਨਾ ਉਹ ਤਾਂ ਮੈਨੂੰ ਕਾਲੀ ਐ, ਹੁਣ ਤੂੰ ਆਖੇ ਮਾਸੀ ਗੱਲਾਂ ਹੀ ਕਰ ਲਾ ਮੇਰੇ ਨਾਲ, ਹੁਣ ਗੱਲਾਂ ਦੀ ਪੀਂਘ ਪਾ ਕੇ ਬੈਠ ਜਾਣਾ, ਹੁਣ ਕਿਧਰ ਗਈ ਤੇਰੀ ਕਾਲੀ? ਉਹ ਭੈਣੇ ਉਮਰ ਚ ਭਾਵੇਂ ਤੂੰ ਮੇਥੋਂ ਵੱਡੀ ਆ ਪਰ ਤੇਰਾ ਬਹੁਤ ਛੋਟਾ ਗਾ, ਜੇ ਦੋ ਗੱਲਾਂ ਮੈਂ ਮਾਸੀ ਜੀ ਨਾਲ ਕਰ ਲੂੰ ਫਿਰ ਕੀ ਘਾਟਾ ਪੈਂਦਾ ਤੈਨੂੰ? ਘਾਟਾ ਪੈਂਦਾ, ਘਾਟਾ ਮੈਨੂੰ ਨਹੀਂ ਪੈਂਦਾ ਭਰਾ ਜੀ, ਘਾਟਾ ਤਾਂ ਉਧਰ ਬਾਪੂ ਨੂੰ ਪੈਂਦਾ ਹੋਣਾ ਵਿਚਾਰਾ, ਜਿਹੜਾ ਸਾਰਾ ਦਿਨ ਹੁਣ ਗਰਮੀ ਚ ਲੱਗਿਆ ਪਿਆ ਹੋਣਾ ਕੰਮ ਕਰਨ, ਜਾ ਕੇ ਨਾ ਟਾਈਮ ਨਾਲ ਘਰੇ ਉਹਦੇ ਨਾਲ ਕੰਮ ਧੰਦਾ ਕਰਵਾ ਦੀ, ਨਾਲੇ ਮੇਰੀ ਗੱਲ ਸੁਣ ਲੈ, ਰਾਹ ਚ ਵਾਰਾ ਕਰਦੀ ਨਾ ਕਰੀ ਜਾਈ, ਸਿੱਧਾ ਘਰੇ ਜਾਈ, ਤੇ ਰੋਟੀ ਟੁੱਕ ਬੱਚੇ ਹੁਣ ਤੈਨੂੰ ਹੀ ਕਰਨਾ ਪੈਣਾ ਜਿੰਨਾ ਟਾਈਮ ਮੈਂ ਮਾਸੀ ਕੋਲੇ ਆ। ਓਹੋ ਇਹੋ ਜਿਹੇ ਕੰਮ ਵੀ ਕਰਨ ਲੱਗ ਗਿਆ ਵਾਰਾ ਕਰਦੀ ਦੇ? ਉਹ ਨਹੀਂ ਨਹੀਂ ਮਾਸੀ, ਇਹਦਾ ਉਹੀ ਮਰੀ ਜਾਂਦੀ ਰਹੀ ਆ, ਮੈਂ ਤਾਂ ਬਹੁਤ ਸਿਆਣਾ ਗਾ। ਇਹਨੂੰ ਆਏ ਆ ਵੀ ਮੈਂ ਕਰਾਂ ਮਾਸੀ ਨਾਲ ਗੱਲਾਂ। ਹਾਂ ਉਹੀ ਗੱਲ ਮਾਸੀ। ਹਾਂ ਚਲੋ ਮਾਸੀ, ਮੈਂ ਤਾਂ ਚੱਲਦਾ ਗਾ ਫਿਰ, ਨਾਲ ਤਾਂ ਧੁੱਪ ਬਹੁਤ ਹੋਈ ਜਾਂਦੀ ਆ, ਨਾਲੇ ਘਰੇ ਬਾਪੂ ਗੱਲਾਂ ਦਾ। ਚੰਗਾ ਪੁੱਤ। ਚਲੋ ਠੀਕ ਆ ਮਾਸੀ। ਚੰਗਾ ਜਾਉਂਦਾ। ਧਿਆਨ ਨਾਲ ਜਾਈਂ। ਚੰਗਾ ਭੈਣੇ। ਚੰਗਾ। ਤੂੰ ਤਾਂ ਉਹਨੂੰ ਆਏ ਸਮਝਾਉਂਦੀ ਆ ਜਿਵੇਂ ਐਡਾ ਕੁ ਜਵਾਕ ਹੁੰਦਾ। ਲੈ
ਭੈਣਾਂ ਨੂੰ ਤਾਂ ਭਰਾਵਾਂ ਦੀ ਹਮੇਸ਼ਾ ਹੀ ਫਿਕਰ ਰਹਿੰਦੀ ਆ, ਚਾਹੇ ਭਰਾ ਵੱਡਾ ਹੋਵੇ ਚਾਹੇ ਛੋਟਾ। ਹਾਂ ਇਹ ਤਾਂ ਤੇਰੀ ਗੱਲ ਸਿਆਣੀ ਹੈ ਪੁੱਤ। ਮਨਪ੍ਰੀਤ ਪੁੱਤ ਤੂੰ ਇੱਥੇ ਬੈਠ, ਤੇਰੇ ਵਾਸਤੇ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਮਾਸੀ ਮੈਂ ਵੀ ਤੇਰੇ ਨਾਲ ਹੀ ਚੱਲਦੀ ਹਾਂ, ਤੂੰ ਉੱਥੇ ਚਾਹ ਧਰ ਲਈ, ਮੈਂ ਗੱਲਾਂ ਕਰੂੰਗੀ। ਚੰਗਾ ਆ ਜਾ ਫਿਰ ਦੋਨੇ, ਮਾਸੀ ਭੈਣ ਜੀ ਗੱਲਾਂ ਕਰਾਂਗੇ। ਮਨਪ੍ਰੀਤ ਤੂੰ ਕਾਲਜ ਚ ਟੌਪ ਕੀਤਾ ਨਾ, ਤੈਨੂੰ ਵਧਾਈਆਂ ਵਾਲੀਆਂ ਵਾਲੀਆਂ। ਲੈ ਮਾਸੀ ਤੈਨੂੰ ਵੀ ਵਧਾਈਆਂ, ਸਗੋਂ ਦੀ ਮਾਂ ਨੂੰ ਤਾਂ ਜ਼ਿਆਦਾ ਵਧਾਈਆਂ ਬਣਦੀਆਂ ਨੇ, ਜਦੋਂ ਪੁੱਤ ਕੋਈ ਤਰੱਕੀ ਕਰਦਾ ਹੈ ਨਾ ਮਾਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਆ। ਹਾਂ ਪੁੱਤ ਉਹ ਤਾਂ ਹੈ, ਤੂੰ ਵੀ ਮੇਰੀ ਮਾਂ ਵਰਗੀਆਂ। ਪੁੱਤ ਵਧੀਆ ਕੀਤਾ ਤੂੰ ਮੇਰੇ ਕੋਲ ਆ ਗਈ, ਚਾਰ ਦਿਨ ਸੱਚੀ ਮੇਰਾ ਵੀ ਮਨ ਹੋਰ ਹੋ ਜਾਏਗਾ, ਜਦੋਂ ਤੇਰਾ ਮਸਲ ਮੁੱਕੇ ਨਾ ਪੁੱਛਣਾ, ਮੇਰੇ ਮਨ ਨੂੰ ਹੋਰ ਹੁੰਦਾ ਰਹਿੰਦਾ। ਚੱਲ ਫੇਰ ਕੀ ਆ, ਹੁਣ ਤਾਂ ਮੈਂ ਤੇਰੇ ਕੋਲ ਹੈਗੀ ਆ ਨਾ, ਨਾਲੇ ਮੇਰੀ ਗੱਲ ਸੁਣ, ਤੂੰ ਨਾ ਵੀਰੇ ਤੇ ਭਾਬੀ ਨੂੰ ਬਾਹਰ ਭੇਜ ਕੇ ਗਲਤੀ ਹੋਈ ਕੀਤੀ, ਉਹਨਾਂ ਨੂੰ ਇੱਧਰ ਹੀ ਰੱਖਣਾ ਸੀ, ਬਾਹਰ ਭੇਜਣਾ ਹੀ ਨਹੀਂ ਸੀ। ਓਹੋ ਪੁੱਤ ਅੱਜ ਕੱਲ ਦੇ ਜਵਾਕ ਮੰਨਦੇ ਹੀ ਕਦੋਂ ਹੈਗੇ, ਨਾਲੇ ਤੇਰੇ ਤੇ ਦੇਖ ਲੈ ਹੁਣ ਤੂੰ ਵੀ ਤਾਂ ਆਈਲੈਟਸ ਕਰਕੇ ਬਾਹਰ ਹੀ ਜਾਣਾ। ਜਾਣਾ ਤਾਂ ਮਾਸੀ ਮੈਂ ਭਾਵੇਂ ਬਾਹਰ ਹੀ ਆ, ਪਰ ਮੈਂ ਤਾਂ ਨਾ ਪਹਿਲਾਂ ਬਾਹਰ ਜਾ ਕੇ ਆਪਦੇ ਬਾਪੂ ਨੂੰ ਉੱਧਰ ਬੁਲਾਉਂਗੀ, ਉਹਨੂੰ ਇੱਧਰ ਗਲੀਆਂ 'ਚ ਰੋਲਣ ਜੋਗਾ ਥੋੜ੍ਹੀ ਛੱਡੂੰਗੀ। ਪੁੱਤ ਤੇਰੀ ਸੋਚ ਵਧੀਆ ਹੈਗੀ, ਠੀਕ ਆ ਚੱਲ ਕੋਈ ਨਹੀਂ ਮੈਂ ਚਾਹ ਬਣਾਉਂਦੀ ਹਾਂ। ਮੈਂ ਬੈਠਦੀ ਆ ਮਾਸੀ ਪੱਖੇ ਥੱਲੇ ਜਾ ਕੇ, ਗਰਮੀ ਬਹੁਤ ਗਰਮੀ ਬਹੁਤ ਆ, ਮੈਂ ਚਾਹ ਲੈ ਕੇ ਆਉਂਦੀ ਆ। ਦੁੱਧ ਥੋੜਾ ਜਿਹਾ ਜ਼ਿਆਦਾ ਹੀ ਪਾਲੀ ਕਿਤੇ ਕੰਜੂਸੀ ਕਰ ਜੇ। ਨਾ ਨਾ ਜ਼ਿਆਦਾ ਹੀ ਪਾਉਂਦੀ ਆਗੀ, ਦੁੱਧ ਸੁੱਕਣਾ ਡੋਲੂ ਭਰਿਆ ਪਿਆ। ਚੰਗਾ ਹਾਂ ਕੌਣ ਹੈ ਮਨਪ੍ਰੀਤ ਪੁੱਤ? ਆਂਟੀ ਮੈਂ ਜੋਤ ਆ, ਦੁੱਧ ਲੈ ਜਾਓ। ਮੈਂ ਤਾਂ ਆਖਿਆ ਕਿਤੇ ਅੱਜ ਜੋਤ ਆਉਂਦਾ ਹੀ ਨੀਗਾ ਦੁੱਧ ਲੈ ਕੇ। ਓ ਨਹੀਂ ਆਂਟੀ ਮੈਨੂੰ ਕੰਮ ਜਾ ਹੋ ਗਿਆ ਸੀ ਤਾਂ ਕਰਕੇ ਮੈਂ ਲੇਟ ਹੋ ਗਿਆ, ਫੜੋ ਦੁੱਧ। ਅੱਛਾ ਪੁੱਤ। ਅੱਛਾ ਤਾਂ ਇਹਨਾਂ ਦੇ ਆਪਣਾ ਦੁੱਧ ਲੱਗਿਆ? ਹਾਂ ਪੁੱਤ ਇਹਨਾਂ ਦੇ ਆਪਣਾ ਦੁੱਧ ਲੱਗਿਆ। ਆਂਟੀ ਇਹ ਕੌਣ ਨੇ, ਪਹਿਲਾਂ ਤਾਂ ਕਦੇ ਦੇਖਿਆ ਨਹੀਂ, ਮੈਨੂੰ ਲੱਗਦਾ ਪਰੌਣੇ ਆਏ ਨੇ। ਹਾਂ ਪੁੱਤ ਇਹ ਮੇਰੀ ਭਾਣਜੀ ਆ, ਆਈਲੈਟਸ ਕਰਕੇ ਬਾਹਰ ਜਾਣਾ ਕੈਨੇਡਾ ਇਹਨੇ। ਚੱਲ ਵਧੀਆ ਗੱਲ ਆ, ਅੱਜ ਕੱਲ ਤਾਂ ਸਾਰੇ ਮੁਲਕ ਕੈਨੇਡਾ ਚਲੇ ਗਿਆ। ਹਾਂ ਪੁੱਤ ਚਲੋ ਠੀਕ ਹੈ ਜੀ ਮੈਂ ਚੱਲਦਾ। ਰੰਗ ਫੁੱਲਾਂ ਦਾ ਵੀ ਹੋਰ ਗੂੜਾ ਹੋ ਗਿਆ, ਫੁੱਲਾਂ ਦਾ ਵੀ ਹੋਰ ਗੂੜਾ ਹੋ ਗਿਆ, ਪਾਣੀ ਪਿਆਰ ਵਾਲਾ ਪੱਤਿਆਂ ਨੂੰ ਢੋ ਗਿਆ, ਅੱਜ ਉਸ ਦਾ ਦੀਦਾਰ ਮੈਨੂੰ ਹੋ ਗਿਆ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ, ਹਾਂ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ। ਮੈਂ ਨਹੀਂ ਹਾਰਦੀ।
अख लाई ना उदो दी कंगी वाई ना, लाई ना उदो दी कंगी वाई ना, ना ही दस हुंदी जांदी वी छुपाई ना, एही नैना नी समझ ओनू आई ना, ना गल मेरे बस दी रही, ना गल मेरे बस दी रही, हाँ किसे ऐसिया निगाह मैनू तकिया, ऐसिया निगाह मैनू तकिया, चोंदे होए भी ना दिल रुक सकिया, गया पैरी शिके दे विच रखिया, ना गल मेरे बस दी रही। पनीर फड़ा के आया, प्रोग्राम सी, मैं चल उधर कम नबेड़ा, फिर सोडे घरे दुध फड़ा जू, दुध च रहा कर, नाया कर दुध नाल चंगा, दुध दुध मैं उधर छड़ना सी, मैं उधर छड़ना, मैं उत्थे फड़ा के आना, उत्थे फड़ा के आना, जेड़ा मेरा तो पिछखड़ी दा जलूस निकलिया ओदा की ओ, चंगा बाबा गुरु इना गुस्सा ना कर, आ फड़ तेरे लई ठंडी ठंडी लस्सी ले आ ते अपनी गर्मी दूर कर, आ बस कर, तू ना बड़े मिठे पोचे च ना मार, मासी कदों दी डिकन लगी है बेचारी, ओनू दुध फड़ाया करे जाके, ओ चाह लो बैठी है सवेर दी। अच्छा कल्ली मासी चाह पींदी आ, तुसी नहीं चाह पींदे? नहीं जी मैं नहीं चाह पींदी, चाह नाल तां रंग काला हुंदा मेरा, ਤੁਹਾਡਾ ਭੜਾ ਹੋਵੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਚਾਹ ਨਾ ਰੰਗ ਕਾਲਾ ਹੁੰਦਾ, ਹੁਣ ਪਤਾ ਲੱਗ ਗਿਆ ਨਾ, ਬਹੁਤੀਆਂ ਗੱਲਾਂ ਨਾ ਮਾਰ, ਸੈਂਟਰ ਜਾਣਾ ਮੇਰਾ ਟਾਈਮ ਹੋਇਆ ਪਿਆ, ਮੈਨੂੰ ਜਾਣ ਦੇ, ਜਾ ਪੜਾਏ ਦੁੱਧ, ਹੋ ਚੱਲ ਠੀਕ ਆ ਵਗ ਜਾ ਸੈਂਟਰ, ਨਾਲੇ ਵਧੀਆ ਪੜ੍ਹਾਈ ਕਰੀ ਤੇ ਕੈਨੇਡਾ ਵਗ ਜੀ ਜਲਦੀ ਜਲਦੀ, ਤੇ ਇੱਥੇ ਜਾ ਕੇ ਗਰੀਬਾਂ ਦਾ ਨੰਬਰ ਵੀ ਲਾ ਦੀ। ਅੱਛਾ ਲਾ ਦੀ ਗਰੀਬਾਂ ਦਾ ਨੰਬਰ, ਗਰੀਬਾਂ ਦਾ ਨੰਬਰ ਵੀ ਤਾਂ ਹੀ ਲੱਗੂਗਾ ਜੇ ਹੁਣ ਮੈਂ ਟਾਈਮ ਸਿਰ ਆਵੇ ਸੈਂਟਰ ਪਹੁੰਚੂਗੀ ਤੇ ਉੱਥੇ ਜਾ ਕੇ ਪੜ੍ਹਾਈ ਕਰੂੰਗੀ ਚੱਜ ਨਾਲ, ਘੰਟਾ ਘੰਟਾ ਤਾਂ ਮੈਨੂੰ ਤੇਰੀ ਵੇਟ ਕਰਨੀ ਪੈਂਦੀ ਆ ਖੜ ਕੇ, ਸੈਂਟਰ ਤਾਂ ਮੈਂ ਪਹੁੰਚਦੀ ਨਹੀਂ ਟਾਈਮ ਸਿਰ, ਕੈਨੇਡਾ ਪਹੁੰਚ ਜੂੰਗੀ। ਉਹ ਯਾਰ ਫੇਰ ਕੀ ਹੋ ਗਿਆ ਜੇ ਤੈਨੂੰ ਅੱਜ ਵੇਟ ਕਰ ਲਈ ਮੇਰੀ? ਮੈਂ ਕਿਸੇ ਦੀ ਵੇਟ ਨਹੀਂ ਕੀਤੀ ਅੱਜ ਤੱਕ, ਠੀਕ ਆ, ਤੂੰ ਪਹਿਲਾ ਇਨਸਾਨ ਆ ਜਿਹਦੀ ਮੈਨੂੰ ਵੇਟ ਕਰਨੀ ਪਈ, ਨਾਲੇ ਆ ਵੇਟ ਵੂਟ ਕਰਨੀ ਮੈਨੂੰ ਚੰਗੀ ਨਹੀਂ ਲੱਗਦੀ। ਉਹ ਚੰਗਾ ਬਾਬਾ ਗੁਰੂ, ਅੱਗੇ ਤੋਂ ਟਾਈਮ ਨਾਲ ਆਉਂਦਾ ਤੂੰ, ਆ ਨਾ ਡੋਲ ਦੀ ਜਿਹੜੀ ਭੋਰਾ ਹੈਗੀ ਹੈ ਤੇਰੇ ਕੋਲ, ਪਤਾ ਨਹੀਂ ਲੱਸੀ ਹੈ ਕਿ ਦੁੱਧ ਜਾਂ ਫੜਾਇਆ, ਚੱਲਣੀ ਆ ਮੈਂ, ਲੱਸੀ ਵੀ, ਲੱਸੀ ਤਾਂ ਲੈ ਜਾ ਨਾਲ, ਉੱਥੇ ਮੈਂ ਸੈਂਟਰ 'ਚ ਜਾ ਕੇ ਮੈਡਮ ਨੂੰ ਪਿਉਣੀ ਆ, ਮੈਨੂੰ ਇਸ਼ਕ ਲਗਾ ਮੇਰੇ ਮਾਹੀ ਦਾ ਹੈ ਰੰਗ ਹੈ ਇਸ਼ਕ ਲਾਹੀ ਦਾ, ਮੈਨੂੰ ਇਸ਼ਕ ਲਗਾ ਮੇਰੇ ਮਾਹੀ ਦਾ ਹੈ ਰੰਗ ਹੈ ਇਸ਼ਕ ਲਾਹੀ ਦਾ, ਜਦੋਂ ਸੋਹਣੇ ਮਾਹੀ ਦਾ, ਜਦੋਂ ਸੋਹਣੇ ਮਾਹੀ ਦਾ ਦੀਦਾਰ ਹੋ ਗਿਆ ਹੈ, ਸੱਚ ਮੁੱਚ ਰੱਬਾ ਮੈਨੂੰ। ਮਾਸੀ ਹਾਂ ਪੁੱਤ, ਅੱਜ ਐਤਵਾਰ ਆ, ਮੈਂ ਕਿਹੜਾ ਕਿਤੇ ਜਾਣਾ ਹੈਗਾ, ਘਰ ਹੀ ਆ, ਐਂ ਕਰਦੀ ਆ ਮੈਂ ਘਰ ਦੀਆਂ ਸਫਾਈਆਂ ਵੀ ਨਾ ਕਰ ਲਾ। ਹਾਂ ਪੁੱਤ, ਸੋਚੀ ਤਾਂ ਮੈਂ ਵੀ ਐਂ ਜਾਂਦੀ ਸੀ ਵੀ ਕੱਲ ਨੇਰੀ ਨੇ ਬਾਲਾ ਹੀ ਗੰਦ ਪਾਤਾ ਤੇ ਕਿੰਨਾ ਤੇ ਹੈ। ਚੱਲ ਕੋਈ ਨਹੀਂ, ਤੂੰ ਮੇਰੇ ਹੁੰਦੇ ਨਾ ਫਿਕਰ ਨਾ ਕਰ, ਸਾਰਾ ਕੰਮ ਮੈਂ ਤਾਂ ਆਪ ਹੀ ਕਰ ਲੂੰਗੀ, ਬਸ ਤੂੰ ਟੈਨਸ਼ਨ ਨਹੀਂ ਲੈਣੀ, ਜਿੰਨਾ ਟਾਈਮ ਮੈਂ ਇੱਥੇ ਆ ਨਾ ਕੰਮ ਕੁੰਮ ਦੀ ਤਾਂ ਨੇਰੀ ਲਿਆ ਦੂੰ। ਇਹ ਤਾਂ ਮੈਨੂੰ ਪਤਾ ਹੈ ਵੀ ਤੂੰ ਹਾਈ ਨੇਰੀ। ਚੱਲ ਮੈਂ ਕਰਦੀ ਹਾਂ। ਕੁਛ ਰੱਖਿਆ ਪਿਆ ਹੈ, ਓਹੋ ਮਾਸੀ। ਹਾਂ ਪੁੱਤ, ਉਹ ਦੇਖੀ ਮੈਂ ਨਾ ਅੰਦਰ ਅਲਮਾਰੀ ਚ ਕੱਪੜੇ ਸਾਂਭਣ ਲੱਗੀ, ਉੱਥੇ ਰਿਵਾਲਵਰ ਪਿਆ, ਉਹ ਕਿਹਦਾ ਭਲਾ? ਉਹ ਤਾਂ ਪੁੱਤ ਤੇਰੇ ਮਾਸੜ ਦਾ ਨਿਸ਼ਾਨੀ ਹੈ ਕੀ। ਅੱਛਾ ਚੱਲ ਮਾਸੜ ਦੀ ਨਿਸ਼ਾਨੀ ਹੈ, ਤੂੰ ਸਾਂਭ ਕੇ ਰੱਖੀ, ਇਹ ਤਾਂ ਗੱਲ ਸਹੀ ਹੈ,
पर तू सांभ के रखे क्यों है? तेनू कड़ो चलाना आंदा होना। ला गल्लां केड़ियां करदियां गी, तेरे मासड़ ने मैनू सिखाया सी भी किसे टाइम ते मैं ना होवां, तू कल्ली होवे किवें चलावेगी, फिर मैनू सारा दस्या। मैं तां आप ही सामना कर लैनी आ। अच्छा हाँ, फिर मैनू भी चलाना सिखा दी। सिखाऊंगी, हुण तू कर कम किसे वेले टाइम ते। वेले टाइम ते की, शाम नूं ही सिखा दी, मैं भी सिख लूंगी। कोई गल नहीं, शाम नूं सिखा दूं। वैसे फिर मासी तैनू तां नजारा है हना, तैनू तां चलाउणा भी आउंदा रिवॉल्वर, चल मैनू भी सिखा देगी तू हना। आए कर मैनू ये तां दस भी तेरे कोल उहदियां गोलियां गालियां हैगियां कि खाली हुई है? ला पूरा लोड करके रख दिया, खाली थोड़ी रख दिया। ऐना ना होवे उधर चोर आके खड़ जान कर च, ते मेरे यार गिरवार वाले नाल मत्था लाई जावे ते गोलियां च होन ना। मेरी गल सुन ले, पहली गोली मैं तां लत ते ठोक दिया भी जेड़ा अगला भज्जे ना। चल वीर मैनूं शाम नूं पक्का सिखा दी। हां हां हुण तू कम कर मेरी ते। पहले तां मैं देख के डर गई, मैं कहा हैं भी ये की करना होया मासी ने, फिर चल दसना तू केड़ी गल है पुत्त। नहीं असले उसले घर च रखने नहीं ना चाहिए, रखने तो नहीं चाहिए, फिर मैं कल्ली रहनी है की, फिर करा भी की मेरे को दलेरी बहुत दिती है, तेरा मासड बहुत दलेर सी। चंगा चल कमली दे हथ लग गया ला, मैं तो इन्ना लपो के रखा सी, इहदे कित्थों निगाह पै गया। चल कोई ना, शुक्र है चक्या नहीं इहने। ज्योति यार मैं तो सच्ची पता ही नहीं लग्या भी मैनू कदों तेरे नाल प्यार हो गया। असल च जदों मैं तेनू पहले दिन देखिया सी ना, मैं तो उदों तेनू देखदी ही रह गई सी। ओए सेम गल है यार, मैनू भी नहीं पता लग्या कदों प्यार हो गया, बस तेरी मासी दे डर करके मैं तेनू बुला ही नहीं सकिया। बस तेरी आई अलर्ट्स जी क्लीयर होए ना, हाले तू कनेडा चली जाई ते उत्थे जाके मैनू बुला ली। ज्योत तू जिन्ने वारी भी मैनू मिलना आया ना, तू सिर्फ कनेडा दी गल ही करदा, मैनूं तां लगदा तू मैनूं नहीं कनेडा नूं ज्यादा प्यार करदा। ओ नहीं यार इह जी कोई गल नहीं हैगी, मैं तैनूं बहुत ज्यादा प्यार करदा, ओह तां बस तेरा कनेडा जाण दा सुपना ना, मैं वी चाहुंदा वी ओह तेरा सुपना जल्दी पूरा हो जाए। सुपना तां मेरा हैगा सच्ची कनेडा जाण दा, ते पूरा वी मैं करके रहूंगी, पर पहला ना मैं उधर जाके आपदे बापू नूं ते आपदे भरा नूं बुलाऊंगी, उहनां दी लाइफ सैट करूंगी, नाले आप जाके उधर सही सैटल होऊंगी। अच्छा फिर मैनूं कौन बुलाऊगा? ओह पागल तू तो सब तो पहला, तेनू भी बुलाऊंगी, तेनू तो मैं फिर भी प्यार कर दी हूँ, तेनू क्यों नहीं बुलाऊंगी। चल आए कर हुण गल्लां तो बहुत हो गईं, मैं घरे चलदी हूँ, मासी उड़ीकदी होगी मैनू। ओ चल जा रुक जा यार, हजे नहीं जाना हैगा, ओ गल तां सुन ला। जिसा ना प्यार होया बेशुमार होया, ओ पहली बार होया तेरे नाल सोनिया, बार होया के बारो बार होया, वो दिल शिकार होया तेरे नाल सोनिया। मैनू तेरा तेरा मैनू प्यार चाहिदे, चाहिदा नी तेरा वो बदल दे लिया, दुनिया ते मेरा कोई कम नहीं सी, तेरे लई लिता मैं जन्म दे लिया, तेरे तो हार होया सोच तो वार होया, ओ रब्बा प्यार होया तेरे नाल सोनिया। हाँ ले सस्रीकार बापू। सस्रीकार पुत्तर, सस्रीकार। ठीक है तू? मैं तो ठीक हां, की गल मेरे बिना जी नहीं लग्या, हजे तो मेनू हफ्ता ही होया आई नु, तू मेरे मगरी आ गया। मनप्रीत पुत्त मेनू काम सीगा, वो मैं ता आया। मैं सोची जानी हां मेरे बाप नु मेरी याद आई है भी मेरे करके आया। अच्छा मतलब तेनू मेरी याद नहीं आउंदी है, सिर्फ अपने काम करके आया तू इत्थे। कमल गी तेरे प्यो नु तेरी फिकर सी ਤਾਂ ਤੇਰੇ ਪਿੱਛੇ ਆਇਆ, ਨਾਲੇ ਤੇਰੇ ਵਾਸਤੇ ਇੱਕ ਵਧੀਆ ਜਿਹਾ ਰਸਤਾ ਆਇਆ। ਤੂੰ ਕੀ ਸੋਚਣ ਲੱਗ ਪਈ? ਜਿਹੜਾ ਰਸਤਾ ਤੇਰੇ ਵਾਸਤੇ ਆਇਆ ਨਾ, ਸਾਰਾ ਪਰਿਵਾਰ ਕਨੇਡਾ ਪੱਕਾ ਹੈਗਾ, ਘਰ ਬਾਰ ਬਥੇਰਾ ਸੋਹਣਾ ਉਹਨਾਂ ਦਾ,
ते मुंडा भी भलाई सोहना है। हाँ पुत, तेरी भूआ रिश्ता कराउंदी है, सारा परिवार उत्थे सैट है, नाले हुण तैनूं आईलैट्स करन दी लोड़ नहीं गी। पर बापू एड्डी की काली आ, मैं तां आपदे सिर ते बाहर जाना चाहुंदी आ, किसे दे सिर ते नहीं। धीए सारा कुछ बहुत वधिया गा, जे कोई अपने चार पैसे बचदे तां आपां बचाईए, नाले कनेडा जाण ते किन्ने पैसे लगदे ना। पुत तेरा बापू किला वेचदा तेरे पिछे, ते हुण कित्थे तेरा ब्याह नाल ही सर जूगा, नाले तेरे शौक पूरे हो जाणगे आई लस्ते, ते नाले तू बार बार जी। पर मासी ओ पुत, तेरी भूआ कराउंदी आ, उहदे नड़ दा मुंडा हैगा, धोखे तेरे डले पुत, कोई गल नहीं गी। हाँ कर दे पुत, चंगी रहेगी, कित्थे आई लस दे चक्कर च खज्जल खराब हुंदी होवेगी, की पता बैंड आउणगे कि ना। मासी आउणगे मेरे बैंड, ऐदां तां ना बोल तू। देख पुत, मैं तां उहनां नूं जवान देती, नाले तेरी भूआ दी इज्जत सवाल हैगा, तेरी भूआ कहिंदी सीगी मैं आपदी भतीजी दा रिश्ता लै के आऊंगी, देख ला पुत, जे हुण आपां जवान तों मुकरदे आ तां आपणी माड़ी गल है। चल कोई नहीं बापू, जिवें तुसीं कहिंदे हो ना ठीक आ, कर दूंगी मैं इस रिश्ते नूं। हाँ पर पहलां जिहड़ी आ आईलैट्स दी आपां फीस भरी आ, हुण घट्टो घट्ट मैनूं इह महीना तां मेरा पूरा कर लैण दो, कंप्लीट तां हो जाए कुछ मेरा। कोई ना पुत, जिहड़ा आ महीना रहिंदा इह तूं पूरा कर लै। ओ पुत, मैं तां तैनूं इहीं दसण आया सीगा, मैं कि फोन ते किहड़ी गल करूं, उत्थे जा के दस देना गा, नाले मैं सोचिया आपदी साली साहिबा नूं मिले आऊंगा, होर की आ। चल पुत ठीक है, मैं जाना, ध्यान नाल चल लाली जिहड़े तेरे हुण दस दिन रह गए, ठीक है, नाले खुश रही, एवना मूंह बना के बैठी रही, चंगा साली साहिबा, मैं जाना, ध्यान रखियो। चाह पानी पी जांदे होर? बस बस चाह पानी बथेरा, रोटियां खवा दियां, तैं ऐ तां तेरी मासी बहुत ध्यान रखदी है। चल ठीक है, हुण मर जा हस पा। आ गए पुत्त? हाँ जी। ले मनप्रीत की गल होगी, अज दुद्ध ही नहीं लेना जी। कुछ नहीं बस, मैं तो आपका काम चाह नबेड़ती सी, सेंटर तो लेट हो जानी हाँ रोज़ ही, ता करके मैं क्या आपका काम ही नबेड़ता पहला। ਪੱਕਾ ਇਹੀ ਗੱਲ ਆ, ਹੋਰ ਗੱਲ ਤਾਂ ਨਹੀਂ ਹੈਗੀ? ਹਾਂ ਜੋ ਤਾਂ ਹੋਰ ਗੱਲ ਕੀ ਹੋਣੀ ਆ, ਨਾਲੇ ਜੇ ਕੋਈ ਗੱਲ ਹੁੰਦੀ ਤਾਂ ਪਹਿਲਾਂ ਮੈਂ ਤੈਨੂੰ ਹੀ ਦੱਸਣਾ ਸੀ। ਚੱਲ ਠੀਕ ਆ ਕਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਜੋਤ ਦੇ ਨਾਲ ਇਹ ਸਾਰੀ ਗੱਲ ਕਿਵੇਂ ਕਰਾਂ, ਮੈਂ ਜੋਤ ਨੂੰ ਇਹ ਸਾਰਾ ਕੁਛ ਦੱਸ ਵੀ ਨਹੀਂ ਸਕਦੀ। ਜੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਸੇ ਹੋਰ ਨਾਲ ਤੈਅ ਕਰਤਾ ਨਾ, ਤਾਂ ਮੈਂ ਤਾਂ ਮਰ ਜੂੰਗੀ, ਜੋਤ ਤੋਂ ਬਿਨਾਂ ਮੈਂ ਰਹਿ ਵੀ ਨਹੀਂ ਸਕਦੀ, ਮੈਨੂੰ ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪੈਣਾ। ਹੈਲੋ ਜੋਤ, ਕਿੱਥੇ ਆ ਤੂੰ? ਮੈਂ ਤੈਨੂੰ ਮਿਲਣਾ ਸੀ, ਤੂੰ ਨਹਿਰ ਲਵੇ ਆ ਸਕਦਾ? ਹਾਂ ਹਾਂ ਮਨਪ੍ਰੀਤ, ਦੱਸ ਮੈਂ ਕਦੋਂ ਆਵਾਂ? ਬਸ ਤੂੰ 2 ਵਜੇ ਤੱਕ ਪਹੁੰਚ ਜੀ, ਮੈਂ ਵੀ ਘਰੋਂ ਉਦੋਂ ਹੀ ਆਉਂਗੀ ਜਦੋਂ ਮਾਸੀ ਸੋ ਗਈ। ਘਰੋਂ ਨਿਕਲਣਾ ਮਤਲਬ ਤੂੰ ਅੱਜ ਸੈਂਟਰ ਨਹੀਂ ਗਈ? ਨਹੀਂ ਅੱਜ ਮੈਂ ਸੈਂਟਰ ਨਹੀਂ ਗਈ, ਮੇਰਾ ਮੂਡ ਜਿਹਾ ਨਹੀਂ ਸੀ ਸਹੀ, ਤਾਂ ਕਰਕੇ ਅੱਜ ਮੈਂ ਛੁੱਟੀ ਲੈ ਲਈ। ਉਹ ਕੋਈ ਗੱਲ ਨਹੀਂ, ਮੈਂ 2 ਵਜੇ ਨੂੰ ਉੱਥੇ ਆ ਜਾਊਂਗਾ। Thank you.
ਇੰਨਾ ਟਾਈਮ ਲਾਤਾ? ਉਹ ਬਸ ਟਾਈਮ ਤਾਂ ਵੈਸੇ ਹੀ ਲੱਗ ਗਿਆ। ਵੈਸੇ ਕਮਾਲ ਦੀ ਗੱਲ ਆ, ਜਿਹੜਾ ਤੁਸੀਂ ਮਿਲਣ ਲਈ ਮੈਨੂੰ ਆਪ ਬੁਲਾਇਆ, ਮੈਨੂੰ ਤਾਂ ਯਾਰ ਯਕੀਨ ਹੀ ਨਹੀਂ ਹੋ ਰਿਹਾ। ਜੋਤ ਮਿਲਣ ਲਈ ਤਾਂ ਮੈਂ ਤੈਨੂੰ ਤਾਂ ਬੁਲਾਇਆ ਕਿਉਂਕਿ ਗੱਲ ਹੀ ਕੋਈ ਇਹੋ ਜਿਹੀ ਸੀ ਜਿਹੜੀ ਮੈਂ ਤੇਰੇ ਨਾਲ ਫੋਨ ਤੇ ਕਰ ਹੀ ਨਹੀਂ ਸਕਦੀ ਸੀ। ਉਹ ਅੱਛਾ ਯਾਰ, ਉਹ ਐਵੇਂ ਦੀ ਕਿਹੜੀ ਗੱਲ ਸੀ ਜਿਹੜੀ ਤੁਸੀਂ ਮੈਨੂੰ ਫੋਨ ਤੇ ਨਹੀਂ ਦੱਸ ਸਕੇ ਇੱਥੇ ਬੁਲਾ ਲਿਆ? ਜੋਤ, ਗੱਲ ਇਹ ਆ, ਮੇਰੇ ਘਰ ਦੇ ਨਾ ਮੇਰੇ ਵਾਸਤੇ ਰਿਸ਼ਤਾ ਦੇਖ ਰਹੇ ਆ ਤੇ ਉਹ ਮੁੰਡਾ ਤੇ ਉਹਦੀ ਫੈਮਿਲੀ ਕੈਨੇਡਾ ਪੱਕੇ ਨੇ। ਅੱਛਾ ਯਾਰ, ਓਏ ਕਿੱਡੀ ਕੁ ਗੱਲ ਆ, ਤੂੰ ਉਹਦੇ ਨਾਲ ਵਿਆਹ ਕਰਾ, ਕੈਨੇਡਾ ਵਗ ਜਾ। ਵੈਸੇ ਵੀ ਆਪਾਂ ਕੈਨੇਡਾ ਹੀ ਜਾਣਾ, ਆਪਾਂ ਉਹਦੇ ਥਰੂ ਵਗ ਜਾਾਂਗੇ, ਉੱਥੇ ਜਾ ਕੇ ਮੈਨੂੰ ਸੱਦ ਲਿਓ ਤੁਸੀਂ। ਇਹ ਕੀ ਬਕਵਾਸ ਕਰ ਰਹੇ ਆ? ਓ ਸੌਰੀ ਯਾਰ, ਮੈਂ ਤਾਂ ਤੈਨੂੰ ਵੈਸੇ ਹੀ ਮਜ਼ਾਕ ਕਰ ਰਿਹਾ ਸੀ। ਇਹੋ ਜਿਹਾ ਮਜ਼ਾਕ ਨਾ ਅੱਗੇ ਤੋਂ ਨਾ ਕਰੀ, ਤੈਨੂੰ ਇਹ ਪਤਾ ਨਾ ਵੀ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ, ਤੇਰੇ ਬਿਨਾਂ ਤਾਂ ਮੈਂ ਇੱਕ ਪਲ ਵੀ ਨਹੀਂ ਜੀ ਸਕਦੀ ਤੇ ਤੂੰ ਕਹਿੰਦਾ ਮੈਂ ਉਹਦੇ ਨਾਲ ਵਿਆਹ ਕਰਵਾਲਾਂ, ਹੱਦ ਹੋਈ ਪਈ ਆ ਯਾਰ ਤੇਰੇ ਵਾਲੀ। ਉਹ ਚੰਗਾ ਬਾਬਾ ਗੁਰੂ, ਤੂੰ ਤਾਂ ਉਹੀ ਸੀਰੀਅਸ ਲੈ ਗਈ, ਉਹ ਮੈਂ ਤਾਂ ਤੈਨੂੰ ਵੈਸੇ ਹੀ ਮਜ਼ਾਕ ਕਰਦਾ ਸੀ। ਹਰੀ ਜਾ ਫਿਰ ਤੂੰ ਮਜ਼ਾਕ। ਉਹ ਮਨਪ੍ਰੀਤ, ਆ ਬੈਗ ਉੱਧਰ ਚੁੱਕੀ ਫਿਰਦੀ ਆ, ਕਿਤੇ ਜਾਣਾ ਤੂੰ? ਮੈਂ ਤਾਂ ਕਿਤੇ ਨਹੀਂ ਜਾਣਾ, ਤੇਰੇ ਨਾਲ ਤੇਰੇ ਘਰੇ ਚੱਲਣਾ। ਜੋਤ, ਮੈਂ ਆਪਦਾ ਸਾਰਾ ਘਰ ਬਾਹਰ ਛੱਡ ਆਈ ਆ, ਬਸ ਮੈਨੂੰ ਆਪਦੇ ਘਰੇ ਲੈ ਕੇ ਚੱਲ ਆਪਦੇ ਨਾਲ। ਉਹ ਮਨਪ੍ਰੀਤ ਯਾਰ, ਤੇਰਾ ਦਿਮਾਗ ਤਾਂ ਠੀਕ ਆ, ਤੂੰ ਇਹ ਕੀ ਕਹਿ ਰਹੀ ਆ, ਨਾਲੇ ਤੂੰ ਤਾਂ ਕੈਨੇਡਾ ਜਾਣਾ, ਇਹ ਸਭ ਕੀ ਆ? ਕੀ ਤੂੰ ਕੈਨੇਡਾ ਕੈਨੇਡਾ ਲਾਈ ਰੱਖਦਾ, ਮੈਂ ਨਹੀਂ ਜਾਣਾ ਕਿਤੇ ਵੀ ਕੈਨੇਡਾ ਕਨੂਡਾ, ਬਸ ਮੈਨੂੰ ਤਾਂ ਇੱਕ ਤੇਰੇ ਤੱਕ ਮਤਲਬ ਹੈ ਤੇ ਇੱਕ ਤੇਰੇ ਪਿਆਰ ਤੱਕ, ਮੈਨੂੰ ਕੋਈ ਮਤਲਬ ਨਹੀਂ ਕੈਨੇਡਾ ਕਨੂਡਾ ਤੱਕ, ਮੈਂ ਤਾਂ ਬਸ ਇੱਥੇ ਹੀ ਰਹਿਣਾ, ਉਹ ਵੀ ਤੇਰੇ ਨਾਲ ਤੇਰੇ ਘਰੇ, ਬਸ ਮੈਨੂੰ ਆਪਦੇ ਘਰੇ ਲੈ ਕੇ ਚੱਲ ਆਪਦੇ ਨਾਲ। ਉਹ ਮਨਪ੍ਰੀਤ, ਕਾਲੀ ਦੇ ਵਿੱਚ ਕੋਈ ਡਿਸੀਜਨ ਨਹੀਂ ਲਈਦਾ ਹੁੰਦਾ, ਉਹ ਤੂੰ ਨਾਲੇ ਆਪਦੇ ਦਿਮਾਗ ਨੂੰ ਠੰਡਾ ਰੱਖਿਆ ਕਰ, ਸੋਚ ਸਮਝ ਕੇ ਚੱਲੀਦਾ ਹੁੰਦਾ। ਯਾਰ ਕੀ ਸੋਚਾਂ, ਕੀ ਸੋਚਾਂ ਯਾਰ ਮੈਂ, ਪਿਆਰ ਸੋਚ ਸਮਝ ਕੇ ਥੋੜੀ ਹੁੰਦਾ, ਨਾਲੇ ਜੇ ਉਦੋਂ ਮੇਰੇ ਕੋਲੇ ਇੰਨੀ ਸੋਚ ਹੁੰਦੀ ਤਾਂ ਮੈਂ ਤੈਨੂੰ ਪਿਆਰ ਕਰਨਾ ਸੀ, ਫਿਰ ਮੈਂ ਆਪਦੇ ਆਈਲੈਟਸ ਵਾਲੇ ਏਮ ਵੱਲ ਧਿਆਨ ਨਾ ਦਿੰਦੀ, ਮੈਂ ਉਹਦੇ ਵੱਲ ਧਿਆਨ ਨਾ ਦਿੰਦੀ ਵੀ ਮੈਂ ਕੈਨੇਡਾ ਜਾਣਾ, ਸਿਰਫ ਉੱਥੇ ਆਪਦੀ ਲਾਈਫ ਸੈੱਟ ਕਰਨੀ ਆ, ਫਿਰ ਮੈਂ ਪਿਆਰ ਦੇ ਚੱਕਰਾਂ 'ਚ ਥੋੜੀ ਪੈਣਾ ਸੀ। ਉਹ ਯਾਰ, ਤੂੰ ਆਪਦੇ ਘਰੇ ਚੱਲ, ਮੈਂ ਤੇਰੇ ਘਰੇ ਆਪਦਾ ਰਿਸ਼ਤਾ ਭੇਜੂਗਾ, ਤੇਰੇ ਘਰ ਦੇ ਮੰਨੇ ਜਾਣਗੇ, ਫਿਰ ਆਪਾਂ ਵਿਆਹ ਕਰਾ ਲਾਂਗੇ। ਤੇ ਜੇ ਨਾ ਮੰਨੇ ਫਿਰ? ਉਹ ਯਾਰ, ਜੇ ਨਾ ਮੰਨੇ ਫਿਰ ਤਾਂ ਆਪਾਂ ਗਲਤ ਕਦਮ ਚੱਕਾਂਗੇ। ਉਹ ਇੱਕ ਵਾਰ ਘਰੇ ਚੱਲ, ਫਿਰ ਕੋਈ ਗੱਲ ਨਹੀਂ, ਮੰਨ ਤਾਂ ਜਾਣਗੀ ਉਹ, ਦੇਖ ਲਾਂਗੇ ਬਾਕੀ। ਇਹ ਵੀ ਤੇਰੀ ਗੱਲ ਸਹੀ ਹੈ, ਵੈਸੇ ਕੋਈ ਵੀ ਗਲਤ ਕਦਮ ਚੱਕਣ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਉਹਨਾਂ ਨੂੰ ਦੱਸਣਾ ਤਾਂ ਚਾਹੀਦਾ ਨਾ, ਇੱਕ ਵਾਰੀ ਮਨਾਉਣ ਦੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ, ਹਨਾ? ਹਾਂ, ਮਨਾ ਕੇ ਤਾਂ ਦੇਖਾਂਗੇ। ਪਰ ਜੋਤ, ਤੂੰ ਪੱਕਾ ਆਏਗਾ ਨਾ ਸਾਡੇ ਘਰੇ ਰਿਸ਼ਤਾ ਲੈ ਕੇ? ਉਹ ਤਾਂ ਇਹਨੂੰ ਕੀ ਲੱਗਦਾ, ਮੈਂ ਤੈਨੂੰ ਪਿਆਰ ਨਹੀਂ ਕਰਦਾ? ਮੈਂ ਜ਼ਰੂਰ ਰਿਸ਼ਤਾ ਭੇਜੂਗਾ, ਚੱਲ ਤੈਨੂੰ ਮੈਂ ਘਰੇ ਛੱਡ ਆਉਣਾ, ਚੱਕ ਬੈਗ ਆਪਦਾ। ਤੇਰੀ ਗੱਲ ਮੰਨ ਕੇ ਘਰੇ ਚੱਲੀ ਆ, ਜੇ ਤੇਰਾ ਰਿਸ਼ਤਾ ਨਾ ਆਇਆ ਸਾਡੇ ਘਰੇ ਤਾਂ ਦੇਖ ਲਈ ਫਿਰ। ਓਏ ਯਾਰ, ਤੂੰ ਮੇਰੇ ਤੇ ਯਕੀਨ ਤਾਂ ਕਰ ਲਾ। ਹੁਣ ਤਾਂ ਮੈਂ ਤੈਨੂੰ ਕਹਿਣ ਆਈ ਸੀਗੀ ਵੀ ਹਾਂ ਤੇਰੇ ਨਾਲ ਤੇਰੇ ਘਰੇ ਚੱਲੂਗੀ, ਪਰ ਮੈਂ ਬਿਨਾਂ ਦੱਸੇ ਸ਼ੂ ਮੰਤਰ ਹੋ ਜਾਣਾ, ਪਤਾ ਵੀ ਨਹੀਂ ਲੱਗਣਾ ਕਿੱਧਰ ਗਈ। ਉਹ ਕੋਈ ਗੱਲ ਨਹੀਂ, ਮੈਂ ਜਲਦੀ ਭੇਜੂਗਾ। ਚੱਲ ਚੱਲੀਏ। ਬਾਏ ਯਾਰ। ਥੈਂਕ ਯੂ ਸਮਝਾਉਣ ਲਈ। ਇਹ ਕਿੱਥੇ ਨਿਕਲੇ ਸੀ? ਤੈਨੂੰ ਸ਼ਰਮ ਨਹੀਂ ਆਉਂਦੀ ਬੈਗ ਚੱਕ ਕੇ? ਹੈ ਮਾਸੀ, ਮਾਸੀ ਮਾਸੀ ਕੀ, ਤੇਰੇ ਮਾਪਿਆਂ ਨੇ ਆਏ ਭੇਜੇ ਸੀ ਮੂੰਹ ਕੋਲ ਵਾਸਤੇ? ਮਾਸੀ ਗਈ ਕਿੱਥੇ ਸੀ? ਮਾਸੀ, ਛੇੜਾ ਮੁੰਡਾ ਜੋਤ ਆਪਣੇ ਘਰੇ ਦੁੱਧ ਦੇਣ ਆਉਂਦਾ ਨਾ, ਹਾਂ ਮੈਂ ਉਹਨੂੰ ਪਿਆਰ ਕਰਦੀ ਆ। ਤੇਰਾ ਬੇੜਾ ਬਹਿ ਜਾ, ਤੇਰਾ ਤੇਰੇ ਪੈ ਜਾਣ ਕੀੜੇ ਤੇਰੇ, ਨਹੀਂ ਉਹ ਤਾਂ ਵਿਆਹ ਵਰਿਆ, ਤੂੰ ਕਿੱਥੇ ਪੰਗਾ ਲਿਆ ਉਹਦੇ ਨਾਲ? ਵਿਆਹ ਹੋਇਆ? ਹਾਂ। ਨਹੀਂ ਮਾਸੀ, ਤੈਨੂੰ ਕੋਈ ਭੁਲੇਖਾ ਲੱਗਿਆ? ਆਹੋ, ਮੈਨੂੰ ਤਾਂ ਭੁਲੇਖਾ ਲੱਗ ਗਿਆ, ਮੈਂ ਇੱਥੋਂ ਦੀ ਰਹਿਣ ਵਾਲੀ ਆ, ਰੋਜ਼ ਮੇਰੇ ਦੁੱਧ ਪਾ ਕੇ ਜਾਂਦਾ, 6 ਮਹੀਨੇ ਹੋ ਗਏ ਉਹਨੂੰ ਵਿਆਹੇ ਨੂੰ। ਨਹੀਂ ਮਾਸੀ, ਉਹ ਤਾਂ ਹਜੇ ਕੁਵਾਰਾ, ਤੈਨੂੰ ਪੱਕਾ ਕੋਈ ਭੁਲੇਖਾ ਲੱਗਿਆ। ਮੈਂ ਕੰਨ ਦੇ ਜੜ ਚ ਕਹੋ ਠੋਕੋ, ਮੈਂ ਤੈਨੂੰ ਕਹਿ ਤਾ ਨਾ ਵਿਆਹ ਆ। ਪਰ ਮਾਸੀ, ਉਹਨੇ ਮੈਨੂੰ ਤਾਂ ਦੱਸਿਆ ਨਹੀਂ ਵੀ ਉਹ ਵਿਆਹਿਆ ਹੋਇਆ। ਕਿਉਂ ਸਾਡਾ ਮੂੰਹ ਕਾਲਾ ਕਰਾਉਂਦੀਆਂ ਨੇ ਉਹ ਵਿਚਾਰੇ ਦਾ, ਤੇਰੇ ਪਿਓ ਦਾ। ਮੇਰੀ ਤਾਂ ਜੇ ਬਦਨਾਮੀ ਹੋ ਗਈ, ਮੈਂ ਤਾਂ ਪਿੰਡ ਚ ਰਹਿਣ ਜੋਗੀ ਨਹੀਂ ਰਹੀ। ਤੂੰ ਸਮਝ ਕੇ ਰੱਖਿਆ? ਮੈਨੂੰ ਕਿਉਂ ਨਹੀਂ ਦੱਸਿਆ ਵੀ ਉਹਦਾ ਵਿਆਹ ਹੋਇਆ ਹੋਇਆ? ਨਹੀਂ, ਮੁੰਡਿਆਂ ਦੀਆਂ ਹਜੇ ਕਰਤੂਤਾਂ ਹੁੰਦੀਆਂ, ਕੁੜੀਆਂ ਨੂੰ ਨਾ ਆਪਦੇ ਬੱਸ ਚ ਲੈ ਕੇ ਫਿਰਦੇ ਨੇ ਕੇ।
झूठ बोल के भी कुड़ी मेरे वस च हो जूगी, फिर पिछे तू कौन ते मैं कौन। तू कम से कम मेरे ते तरस नहीं करना, और प्यो ते कर लेंदी। नहीं मेरे के भोल गए धीए, क्यों तू इन्हां मुंडिया दे चक्करा च फसदी है? पुत मुंडे हुंदी इह जे नहीं। बस रो ना पुत, बाली भोली आ। मनप्रीत पुत ले रोटी खा ले, तू रोटी नहीं खाती भुखी होवेगी। नहीं मासी मैनू भुखी नहीं हैगी। खा ला पुत, दो कबरतियां खा ला। जो तू मैनू एडा वड्डा धोखा देवेगा मैं कदे सोच भी नहीं सी सकती। मैं तेनू किन्ना प्यार किया, मैनू ये नहीं सी पता भी तू मेरे नाल धोखा कर रहा। काश कि मैनू तेरी सच्चाई बारे पहला पता होंदा, तां मैं तेरे जाल दे विच ना फसती। मेरी तो सारी जिंदगी उजड़गी तेरे प्यार दे चक्कर च। ना ही मेरा मेरी पढ़ाई वल ध्यान रहा, तो ना ही मेरा आपदे सुपनिया वल। मैं आपे फड़ लियाऊंगी। तू की करने क्लियर, मैं आपे लियाऊंगी पुत्र।
ਜੋਤ ਨਹੀਂ ਆਇਆ ਪੁੱਤ ਅੱਜ? ਉਹ ਤਾਂ ਜ਼ਰੂਰੀ ਕੰਮ ਹੋ ਗਿਆ ਸੀ, ਤਾਂ ਕਰਕੇ ਉਹਨੇ ਮੈਨੂੰ ਭੇਜਤਾ ਦੁੱਧ ਫੜਾਉਣ ਦਾ। तेरे मैं दर्द समझ सकती हाँ, तू ना उहदे पिंड चली जा, जिन्ना टाइम इत्थे रहेगी तेरे जख्म कदे भी नहीं भरने। मासी एवें मैं आपके सवालों के जवाब लाए बिना पिंड किवें भग जा? तैनू की लगता धीए तेरे सवालों के जवाब देगा वो? जे वह तैनू सच्चा प्यार करता हुंदा ना ते अज दुध पूण जरूर आउंदा। सही कहनी है मासी तू, ताही वो मेरे तो भजदा क्योंकि मैंने सच्चा प्यार ही नहीं ना करता सी। चल कोई गल नहीं, मैं एक दो दिन रुक के भाग जूंगी अपने पिंड। चंद्री केड़िया सोचा च पई है, केड़े जाल च फस गई। हैलो जोत, कल मैं आपके पिंड भाग जाना, एक लास्ट बारी मैं तेनों मिलना चाहनी हाँ, तो बहुत सारिया गल् भी करना चाहनी हाँ, तू मैनू मिलेगा? हाँ कोई गल नहीं मनप्रीत, मैं नहर के किनारे तेरा इंतजार करूंगा, तू भी टाइम नाल उत्थे आ जी। मनप्रीत नहीं आई, कितना टाइम हो गया। वो आ गई मनप्रीत। वो यार मैनू तो ऐं सी तुसी मेरे ना गुस्से होंगे, उस दिन मैं थोड़े घर रिश्ता नहीं भेज सकया। वो कोई गल नहीं, मैं घर दे नाल जल्दी गल करूंगा, फिर मैं रिश्ता भेजूंगा। जोत मैं अज तेरे नाल कोई गल करन नहीं आई, मैं तो सिर्फ आपदियां गल्लां दे जवाब लैण आई हां। तू मेरे नाल ऐवें क्यों कीता, झूठ क्यों बोलिया मैनू जो तू पहले ही व्याहिया होया? वो नहीं यार, ऐ जी कोई गल नहीं हैगी, मैं कोई झूठ नहीं बोलिया है। झूठ क्यों नहीं बोलिया? जोत मैनू सच सच दस दे भी तू मेरे नाल ऐवें क्यों कीता, मेरे नाल फालतू दी बकवास ना कर, टाइम खराब करन दा ना कोई मतलब नहीं। जिहड़ी गल मैं पुछी उहदा साफ साफ जवाब दे भी तू मेरे नाल झूठे प्यार दा नाटक क्यों कीता, दस क्यों कीता तू ऐवें? दस दा मनप्रीत, ओ यार तैनू याद होना जिस दिन मैं तैनू पहली बार देखिया ते मैनू मासी ने सारी गल दसी भी तुसी आईलैट्स करके बाहर जाना, बस फिर वो मैं भी यार कनेडा जाना सी, फिर मैं सोचिया किवें ना किवें तैनू जाल च फसावां ते मैं तेरे नाल बाहर चलिया जावां। बाहर जाना सी मतलब तैनू सिर्फ बाहर जाण तक लालच सी? ओ यार मनप्रीत मैं तां बहुत टाइम तो बाहर जाना सी, ओ यार फिर की मेरे घरदिआं ने मेरा आईलैट्स वाली कुड़ी नाल ब्याह करता यार, वो कुड़ी ने आईलैट्स करी पर उहदे बैंड ना आए, बार बार करती रही फिर भी पंज तो यार बैंड नहीं बधे, तो कुड़ी हिम्मत हार के घरे बह गई। यार तैनू पता मेरा तो सुपना ही सी मैं तो बाहर जाना, बस फिर मैनू तू मिल गई तो मैं सोचा यार भी किवें ना किवें इहनू अपने प्यार दे जाल च बसावां ते इहदे नाल कनेडा भग जू ते मेरी जिंदगी सैट हो जूगी। वाह जोत दिमाग तो तू बहुत वधिया लाया, पर भला होवे तेरा जिहड़ा तू उस दिन मैनू आपदे नाल नहीं लैके गया बल्कि मैनू मेरे घरे वापस मोड़ता सी। शायद जे उहदे मैं घरे वापस ना जांदी तां मैनू तां तेरी सच्चाई बारे कुछ पता ही ना लगदा, जे उहदे मैं घरे आपदे वापस गई तां मासी ने मैनू तेरे बारे सारा कुछ दस्सिया। ते दूजी गल दुखी तू तां सी भी तेरे घरदिआं ने तैनू इधर दुध दा काम चलाता ते तू ओह काम आपदा पूरा नहीं कर सकदा सी, हैं बाहर दा जनून इन्ना क सी तेरे सिर ते भी तू मैनू ही धोखे च रखण लग पिया। हुण तां जो कुछ मर्जी कर ला जोत पर मैं तेनू माफ नहीं करती। ओ यार मैनू माफ कर दे यार, ओ मनप्रीत यार ओ मैनू माफ कर दे यार, मेरे तो बहुत वड्डी गलती होगी।
गलती तो तू जरूर की है जोत, ते इहदी सजा भी तेनू जरूर मिलूगी। मैं तो तेरे प्यार च इन्नी कु पागल हो गई सी ते मैनू आले दुआले च कुछ नजर ही नहीं आउंदा सी। मैं आपदे बापू दे सुपने मिद के तुरी जा रही सी। मैनू सिर्फ ए सी वी मैं तेरे नाल आपदी जिंदगी दी शुरुआत करनी आ, पर तू तो मेरी जिंदगी शुरू होने तो पहले ही खत्म करती। इहदी सजा तो तेनू जरूर मिलूगी। गलती तो मनप्रीत तू भी बराबर दी कीती आ, जिन्ना हकदार सजा दा जो सी उन्नी हकदार तू भी है इस सजा दी। तू भी तो आपदे मापियां दे सुपने लीरो लीर करते सी, तेनू भी तो सिर्फ इहदे प्यार दे जनून होया सी। तू किहड़ा आपदे घरदियां बारे सोचिया सी जदों प्यार कीता सी, फिर अज कल्ली इहनू मौत क्यों? मैनू भी बराबर मरना चाहिदा इहदे, मैं भी तां दे घर दे दुखी कीते सी। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੇ ਸਰ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਪਿਆਰ ਜ਼ਰੂਰ ਕਰ ਦਿਆ ਕਰੋ, ਮਤਲਬ ਵਿਊ ਦੇ ਦਿਆ ਕਰੋ ਰੱਜ ਰੱਜ ਕੇ, ਕਮੈਂਟ ਵੀ ਕਰ ਦਿਆ ਕਰੋ ਵਧੀਆ ਵਧੀਆ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਹਰ ਇੱਕ ਵੀਡੀਓ ਬਣਾਉਣ ਨੂੰ। ਗਰਮੀ ਵੀ ਉੱਪਰੋਂ ਬਹੁਤ ਹੈ, ਸਾਰੀ ਦੁਪਹਿਰ ਲੰਘ ਜਾਂਦੀ ਆ, ਇੱਕ ਤੁਹਾਡੇ ਇੰਟਰਟੇਨਮੈਂਟ ਲਈ ਅਸੀਂ ਵੀਡੀਓ ਬਣਾਉਂਦੇ ਹਾਂ ਤੇ ਤੁਹਾਡੇ ਲਈ ਲੈ ਕੇ ਰੂਬਰੂ ਮਤਲਬ ਆਉਂਦੇ ਹਾਂ ਤੁਹਾਡੇ ਲਈ ਵੀਡੀਓ ਲੈ ਕੇ। ਤੇ ਬਸ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ, ਵੀਡੀਓ ਨੂੰ ਪਿਆਰ ਕਰਦੇ ਰਹੋ ਐਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਹਦੀ ਐਕਟਿੰਗ ਸਭ ਤੋਂ ਬੈਸਟ ਲੱਗੀ ਤੁਸੀਂ ਕਮੈਂਟ 'ਚ ਜ਼ਰੂਰ ਦੱਸ ਦਿਓ, ਤੇ ਐਵੇਂ ਹੀ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਐਵੇਂ ਆਪਣਾ ਪਿਆਰ ਬਣਾਈ ਰੱਖਿਓ। ਥੈਂਕ ਯੂ ਜੀ।